ਤੇ ਅੱਜ ਫਿਰ ਤੋਂ ਅੱਗੇ ਹਟਣਾ ਕਰਨੀ ਤੇ ਹੁਣ ਅਸੀਂ ਇਹਦੇ ਮੋਟਰਸਾਈਕਲ ਤੇ ਆਏ ਆ ਤੇ ਉਰੇ ਬਣਾ ਕੇ ਲਿਆਉਣਾ ਆਪਾਂ ਪੰਜਾਬ PB ਕੀ ਲਿਖਾਉਣਾ ਤਾਂ 55 PB 55 ਕਿੱਥੇ ਦਾ ਪੈੜ ਦਾ PB 55 ਥੱਲੇ ਨੇ ਵਿਚਾਲੇ ਕਰਨ ਲਿਖਾ ਦੇਣਾ ਜਿਵੇਂ ਕਿ ਮੈਂ ਆਪਦੇ ਬੁਲਟ ਤੇ ਲਿਖਾਇਆ ਨਾ ਪ੍ਰਦੀਪ ਵਲੌਗ ਜੋ ਪੰਜਾਬ ਵਾਲਾ ਉਕਣ ਦਾ ਸੇਮ ਟੂ ਸੇਮ ਲਵਾ ਲੈਣਾ। ਅੱਜ ਅਸੀਂ ਕਰੋਹੀ ਕਰਾਉਣ ਜਾਂਦੇ ਹਾਂ ਤੇ ਕਹਿੰਦਾ ਡੰਡਾ ਲਾ ਲਿਆ ਦੇਖੋ ਘੈਂਟ ਲੱਗਦਾ ਕਿ ਨਹੀਂ ਲੱਗਦਾ। ਵੈਸੇ ਤਾਂ ਲੱਗਦਾ ਤਾਂ ਬੇਕਾਰ ਆ ਪਰ ਫਿਰ ਵੀ ਆਹ ਚੀਜ਼ ਟੁੱਟਣ ਤੋਂ ਵਧੀਆ ਗੱਲ ਆ ਲੱਗੇ ਹੁਣ। ਤੂੰ ਤੋੜਤੀ ਮੇਰਾ ਮੋਟਰਸਾਈਕਲ ਲੈ ਗਿਆ ਸੀ ਫਿਰ ਤੋੜ ਵੀ ਦਿੱਤੀ। ਜ਼ੂਮ ਕਰ ਆਹ ਦੀਦੀ ਜੇ ਕਿਸੇ ਨੇ ਉਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆ ਪ੍ਰਦੀਪ ਤੇ ਤੁਸੀਂ ਦੇਖ ਰਹੇ ਹੋ ਪ੍ਰਦੀਪ ਵਲੌਗ ਤੇ ਚਲੋ ਫਿਰ ਚੱਲੀਏ। ਚੱਲ ਜਾਂਦੇ ਆ। ਇਹ ਜਾਂਦਾ ਹੁੰਦਾ ਕਾਲਜ ਤੇ ਕਾਲਜ ਜਾਂਦਾ ਫਿਰ ਇਹ ਜਦੋਂ ਛੁੱਟੀ ਆ ਜਾਂਦੀ ਫਿਰ ਇੱਧਰ ਨੂੰ ਆ ਜਾਂਦਾ ਇਹ ਚੋਪਰ ਦੇ 2 ਰੈਜ਼ੀਡੈਂਸ ਨੇ। ਤੇ ਹੁਣ ਜਿਹੜੀ ਤੁਸੀਂ ਆਵਾਜ਼ ਸੁਣੀ ਉਹ ਪੁੱਠੇ ਕਰਨ ਵਾਲੇ ਬੁਲਟ ਦੀ ਸੀਗੀ। ਚਲੋ ਚੱਲੀਏ। ਤੇ ਹੁਣ ਮਤਲਬ ਕਿ ਜਦੋਂ ਇਹ ਜਾਂਦਾ ਆਪਦੇ ਕਾਲਜ ਹੁੰਦਾ ਤੇ ਕਾਲਜ ਤੋਂ ਛੁੱਟੀ ਹੋ ਜਾਂਦੀ ਫਿਰ ਇੱਧਰ ਨੂੰ ਆ ਜਾਂਦਾ ਸਾਡੇ ਕੋਲੇ ਤੇ ਉਸ ਤੋਂ ਬਾਅਦ ਮੈਨੂੰ ਲੋਕਾਂ ਨੂੰ ਕੈਨੇਡਾ ਦੀ PR ਮਿਲਦੀ ਆ ਮੈਨੂੰ ਇੱਥੇ ਦੀ PR ਮਿਲੀ ਹੋਈ ਆ। ਜਿੰਨੀ ਵਾਰ ਮੈਂ ਦੇਖਿਆ ਨਾ ਆਹ ਮੋੜ ਦੇ ਟਰੱਕ ਪਲਟੀ ਜਾਂਦੇ ਨੇ। ਚੱਲ ਤੋਰ ਕਹੀ ਵੀ ਵਿੱਚ ਨਾ ਬੱਚੀ ਆਹ ਮੋੜ ਨਾ ਇਹੋ ਜਿਹਾ ਕਸੂਤਾ ਮੋੜ ਇੱਥੇ ਟਰੱਕ ਪਲਟਦਾ ਹੀ ਪਲਟਦਾ। ਦੁਕਾਨਾਂ ਹਮੇਸ਼ਾ ਹੀ ਨਾ ਕੁਝ ਵੀ ਹੋ ਜਾਵੇ ਦੁਕਾਨਾਂ ਦੇ ਵਿੱਚ ਇਹ ਹੁੰਦਾ ਹੀ ਹੁੰਦਾ। ਪਹਿਲਾਂ ਇਹ ਇੱਕ ਟਰੱਕ ਉੱਥੇ ਵੱਜੇ ਜਿਹੜੇ ਮਿੱਟੀ ਨਹੀਂ ਪਈ ਹੁਣ ਤਾਂ ਹੀ ਮਿੱਟੀ ਪਈ ਹੋਈ ਆ ਵੀ ਜਿੱਥੇ ਇੱਥੇ ਟਰੱਕ ਵੀ ਵਿੱਚ ਨਾ ਵੱਜੇ। ਪਹਿਲਾਂ ਦੁਕਾਨ 'ਚ ਵੱਜਿਆ ਦੀ ਪਰ ਐਤਕੀ ਉਰੇ ਵੱਜਿਆ। ਬਸ ਆਹੀ ਕੰਮ ਰਹਿੰਦਾ ਉਰੇ। ਟਰੱਕਾ ਪਲਟ ਗਿਆ ਹੋਰ ਯਾਰ ਬਹੁਤ ਰਾਤ ਨੂੰ ਨਹੀਂ ਬਾਤ ਹਮੇਸ਼ਾ ਹੀ ਇਹ ਵੀ ਮੋੜ ਕਸੂਤਾ ਹੀ ਆ। ਆਪਾਂ ਵੀ ਵੈਸੇ ਉਹੀ ਮੋੜ ਤੇ ਖੜੇ ਆ। ਚੱਲ ਆਪਾਂ ਚੱਲੇ ਜਾਵੇ ਤਾਂ ਵਧੀਆ ਗੱਲ ਆ ਮੋੜ ਨਾਲ ਤਾਂ। ਫੁੱਟ ਲੈਣਾ ਗੱਡੀਆਂ 'ਚ ਰੱਖਣ ਵਾਲਾ ਸਾਰਾ ਸਮਾਨ ਪਿਆ ਨਾ ਸੋਲਰ ਪਾਵਰ ਜਿਹਾ ਹੀ ਪਿਆ ਲਾਈਟਾਂ ਲੂਟਾਂ ਖਾਸ ਸਮਾਨ ਪਿਆ ਨਾ। ਜੀ ਦੇਖ ਭਾਈ ਉੱਪਰ ਦੇਖਦਾ ਬੜੀ ਕੁਝ ਠੀਕ ਆ ਬਸ ਸੈਂਟਰ ਥੋੜਾ ਥੱਲੇ ਲਾ ਦੀ ਥੋੜਾ ਥੱਲੇ ਥੋੜਾ ਹੋਰ ਥੱਲੇ ਬਸ ਮਨ ਤੇ ਹਾਂ ਮੈਨੂੰ ਤਾਂ ਮੇਰੇ ਨਾਲ ਵੀ ਵੱਧ ਘੰਟ ਲੱਗਿਆ ਹੋਇਆ ਉਰੇ ਲੱਗਿਆ ਹੋਇਆ ਨਾਲ ਵੀੜਾ ਬੜਾ ਘੰਟ ਲੱਗਦਾ ਗੱਲ ਬਣਾ ਕੇ ਗੱਲਬਾਜੀ ਬਣ ਗਈ ਇੰਨਾ ਮਾੜਾ ਨਹੀਂ ਲੱਗਿਆ। ਹੈਪੀ ਕਸਟਮਰ ਠੀਕ ਹੈ। ਚੱਲ ਜਾਂਦੇ ਇੱਕ ਕੁਲਚਾ ਵੀ ਨਵੇੜ ਜੀਏ 15 ਰੁਪਏ ਇੱਕ ਕੁਲਚਾ ਸਾਡੇ ਇੱਧਰ ਤੁਹਾਡੇ ਪਤਾ ਨਹੀਂ ਕਿੰਨਾ ਹੋਊ। ਪਹਿਲਾਂ 10 ਹੁੰਦਾ ਸੀਗਾ ਹੁਣ 15 ਕਰਤਾ। ਕਿਸੇ ਟਾਈਮ ਮੈਂ 5 ਰੁਪਏ ਦਾ ਕੁਲਚਾ ਵੀ ਖਾਂਦਾ ਰਿਹਾ ਇਹ ਬੜਾ ਛੋਟਾ ਹੁੰਦਾ ਸੀ। ਕਿਸੇ ਟਾਈਮ ਮੈਂ 5 ਰੁਪਏ ਦਾ ਸਮੋਸਾ ਖਾਂਦਾ ਰਿਹਾ। ਹਾਂ 5 ਦਾ ਸਮੋਸਾ ਤਾਂ ਹੁਣ ਕੇ ਖਾਂਦਾ ਜਿਵੇਂ 5ਵੀਂ 6ਵੀਂ 'ਚ ਸੀਗਾ। ਮੈਂ ਵੀ ਉੱਥੋਂ ਦੀ ਗੱਲ ਕਰਦਾ ਇਹਨੂੰ ਵੀ ਲਾ ਦੇ ਵਧੀਆ ਨਹੀਂ ਲੱਗਦਾ ਯਾਰ ਆਹ ਚੀਜ਼ ਮੈਂ ਕਰੂੰਗਾ ਸੈੱਟ ਨੂੰ। ਗੋਲਡ ਦੇ ਲਾਤਾ ਤੇ ਹੁਣ ਹੋ ਗਈ ਸ਼ਾਮ ਕਰਨੀ ਆਪਦੇ ਪਿੰਡ ਚਲੇ ਗਿਆ ਸਟੂਕਰ ਬਣਵਾ ਲਿਆ ਉਹਨੇ ਤੇ ਸ਼ਾਮ ਨੂੰ ਦੇਖ ਮੈਂ ਉਰੇ ਬੈਠਾ ਜੀ ਤੇ ਆਹ ਜਵਾਕ ਮੇਰੇ ਕੋਲ ਆਇਆ ਕਹਿੰਦਾ ਲਾਈਟਾਂ ਨਹੀਂ ਚੱਲਦੀਆਂ ਮੇਰੀਆਂ ਲਾਈਆਂ ਕਿਸ ਹਿਸਾਬ ਨਾਲ ਨੇ ਤੂੰ ਇੱਕ ਲਾਈਟ ਲੱਗ ਉੱਤੇ ਇੱਕ ਹੋਰ ਲਾਈਟ ਲਾ ਰਹੀ ਵੀ ਆਹ ਲਾਈਟ ਦੀ ਰੌਸ਼ਨੀ ਬੰਦ ਹੋ ਜੇ ਇਹਦੀ ਚੱਲਣ ਲੱਗ ਜਾ ਹੈ। ਮੈਂ ਲਿਆ ਕੇ ਦਵਾਂ ਜੱਜ ਪਤਾ ਨਹੀਂ ਦਿਮਾਗ ਤੁਸੀਂ ਲਾਇਆ ਕਿਵੇਂ ਮੈਂ ਲਿਆ ਕੇ ਦਵਾਂ ਇਹਦਾ ਕਿਸੇ ਨੇ ਲਾਈਆਂ ਨੇ ਹੁਣ ਕੀ ਕਰਨਾ ਮਤਲਬ ਇਹਦਾ ਇਹ ਚੱਲਦੀਆਂ ਕਰਨੀਆਂ ਨੇ ਚੱਲਦੀਆਂ ਕਰ ਲੈ ਬਸ ਤਾਰ ਜੁੜ ਕੇ ਚੱਲਦੀ ਨਹੀਂ ਬੈਟਰੀ ਡਾਊਨ ਹੋ ਗਈ ਹੋਣੀ ਆ ਚਾਰਜਰ ਮੈਂ ਬੈਟਰੀ ਚਾਰਜ ਹੈ ਤੈਨੂੰ ਕਿਹਨੇ ਕਿਹਾ ਜੀਵ ਲਾ ਕੇ ਦੇਖ ਲਓ ਕਰੰਟ ਮਾਰਦੀ ਹੈ ਤੇ ਉਹਦੀ ਬੈਟਰੀ ਡਾਊਨ ਸੀਗੀ ਤਾਂ ਕਰਕੇ ਨਹੀਂ ਚੱਲਿਆ। ਤੇ ਆਹ ਦੇਖੋ ਮੈਂ ਜਦ ਦੀਆਂ ਚੱਪਲਾਂ ਲਈਆਂ ਨੇ ਨਾ ਇੱਕ ਨੁਕਸਾਨ ਹੋ ਗਿਆ ਦੇਖੋ ਇਹ ਤੁਹਾਨੂੰ ਦਿਖ ਰਿਹਾ ਇੰਨਾ ਕੁ ਡੈਮੇਜ ਹੈ ਨਾ ਕੀ ਹਾਰਡ ਹੋਈ ਪਈ ਆ ਪੱਕ ਜੇ ਗਿਆ ਉਰੋਂ ਦੁਖਦਾ ਹੈ ਪਤਾ ਨਹੀਂ ਕਿਉਂ ਇੱਧਰ ਪਹਿਲੀ ਵਾਰ ਹੋਇਆ ਮੇਰਾ ਚੱਪਲੀਆਂ ਨਾਲ ਵਧੀਆ ਨਹੀਂ ਕਦੇ ਅੱਗੇ ਹੋਇਆ ਨਹੀਂ ਸੀਗਾ। ਹੁਣ ਇਹ ਚੱਪਲੀਆਂ ਨਾਲ ਕਿ ਮੈਂ ਐਂ ਜੋ ਤੁਰਦਾ ਹੁੰਦਾ ਔਰ ਇੰਨੀ ਸਪੇਸ ਜੀ ਛੱਡ ਕੇ ਪਤਾ ਨਹੀਂ ਕਿਉਂ ਇੱਥੇ ਚੀਜ਼ ਪੱਕ ਜੀ ਗਈ ਮੇਰੇ ਨਾਲ ਤਾਂ ਪਹਿਲੀ ਵਾਰ ਹੈ। ਤੇਰੇ ਨਾਲ ਹੋਇਆ ਕਦੇ ਨਾ ਖੋਲਦਾ ਕਿਵੇਂ ਤੂੰ ਆਕੜ ਜੀ ਆਕੜ ਕਿੰਨੇ ਹੋਣੀ ਆ ਆਕੜ ਕਿੰਨੂੰ ਦਿਖਾਉਣਾ ਗੱਲ ਬਣੀ ਕੋਈ ਹੈ ਕਰੀ ਜਾਂਦਾ ਬਸ ਆਹੀ ਕੰਮ ਹੋ ਰਿਹਾ। ਇਹਦਾ ਨਾਮ ਹੈ ਕੀ ਨਾਂ ਤੇਰਾ ਗੁਰਸੰਗਤ ਮੇਰਾ ਨਾਮ ਹੈ ਗੁਰਧਿਆਨ ਸਿੰਘ ਲੱਗਿਆ ਤੂੰ ਮੇਰਾ ਨਾਮ ਗੁਰਸੰਗਤ ਆ। ਪਾਉੜੀ ਮਾਰਦਾ ਹੈ ਚੰਦ ਮੇਜਰ ਤੀਜਾ ਪਾਠ ਕਿਹੜੇ ਸਕੂਲ ਚ ਪੜਦਾ
ਬੜੇ ਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਹੀ ਜਾਂਦਾ, ਬੜੇ ਚ ਨਹੀਂ। ਇੰਗਲਿਸ਼ ਵਾਲੇ ਸਕੂਲ ਚ ਮੈਂ ਪੜਦਾ। ਮੇਰਾ ਨਾਮ ਆ ਗੁਰਧਿਆਨ, ਸਮਝਦੇ ਹੋ? ਹਾਂ ਹਾਂ, ਅਸੀਂ ਰਾਤ ਨੂੰ ਭਾਈ ਗੇੜੇ ਕੱਢਣ ਜਾਂਦੇ ਸੀਗੇ, ਗੇੜਾ ਕੱਢਣ ਲੋਕੀ ਸੈਰ ਕਰਨ ਜਾਂਦੇ ਸੀਗੇ। ਸੱਪ ਫੜ ਲਿਆ। ਸੱਪ ਫੜ ਲਿਆ, ਦੇਖੋ ਗੁੜੀ ਨੇ ਉਹ ਤਾਂ ਹੋਰ ਕੁਛ ਜਿਹਾ ਕਰਿਆ ਪਿਆ ਨਹੀਂ। ਕੰਜ ਸੱਪ, ਫਿਰ ਕੰਜ ਛੱਡ ਕੇ ਅਸੀਂ ਨੇ ਉਹ ਲਾ ਲਿਆ ਕਿ ਕੀ ਲਾ ਲਿਆ। ਕੰਜ ਛੱਡ ਕੇ ਭੱਜ ਗਿਆ ਸੱਪ। ਠੀਕ ਆ, ਗਲਾਸ ਲੈ ਗਿਆ। ਸੱਪ ਗਿਆ ਭੱਜ। ਗਿੱਲਾ ਵੀ ਬੈਠਾ ਹੂੰ ਤਪੜੇ ਛੁੱਟੂ ਉੱਠ ਕੇ ਉਹ ਸਾਲਾ ਤਾਜ਼ੀ ਹੱਥ ਕਿਉਂ ਚਲੋ ਚਲੀਏ। ਤਾਜ਼ੀ ਆ, ਇਹ ਸੁੱਕੀ ਹੁੰਦੀ ਹੈ। ਮੋਟੇ ਬਾਏ ਟਾਟਾ ਮੈਨੂੰ ਹੱਥ ਇੱਧਰ ਮੈਨੂੰ ਲੋਕ ਮੋਟਰਸਾਈਕਲ ਧੋਂਦੇ ਹੁੰਦੇ ਨੇ, ਮੈਂ ਅੱਜ ਚਾਬੀ ਧੋਈ ਆ। ਦੇਖੋ ਚਾਬੀ ਦੇਖਣ ਨੂੰ ਤਾਂ ਸਾਫ਼ ਲੱਗਦੀ ਹੈ, ਪਰ ਹਲੇ ਵੀ ਇਹ ਥੋੜੀ ਜਿਹੀ ਸਟਿਕੀ ਜੀ ਆ। ਪਹਿਲਾਂ ਵੀ ਤਾਂ ਮੈਂ ਤਾਂ ਹੀ ਤਾਂ ਧੋਤੀ ਸੀਗੀ, ਨਿਖਰ ਤਾਂ ਗਈ, ਪਰ ਹਲੇ ਵੀ ਉਵੇਂ ਦੀ ਉਹ ਹੈ। ਪਤਾ ਨਹੀਂ ਯਾਰ ਕਿਵੇਂ ਸੈੱਟ ਹੋਊਗੀ। ਪਹਿਲਾਂ ਤਾਂ ਇੱਕ ਵਾਰ ਧੋਏ ਤਾਂ ਠੀਕ ਹੋ ਗਈ ਸੀ, ਪਰ ਇਸ ਵਾਰ ਨਹੀਂ ਹੋਈ। ਤੇ ਹੁਣ ਹੋ ਗਿਆ ਦੂਜਾ ਦਿਨ, ਤੇ ਕਾਫੀ ਟਾਈਮ ਹੋ ਗਿਆ ਤੁਹਾਨੂੰ ਇੰਸਟਾਗ੍ਰਾਮ ਬਾਰੇ ਦੱਸਿਆ। ਇੰਸਟਾਗ੍ਰਾਮ 'ਤੇ ਮੈਨੂੰ ਫੋਲੋ ਕਰ ਲਿਓ, ਮੇਰੀ ਆਈਡੀ ਹੈਗੀ Pradeep_vlog। ਜੇ ਕੋਈ ਸਵਾਲ ਹੈ ਤਾਂ ਪੁੱਛ ਵੀ ਸਕਦੇ ਹੋ। ਤੇ ਹਾਂ, ਹੁਣ ਮੈਂ ਜਾ ਰਿਹਾ ਕਿਸੇ ਕੰਮ, ਤੇ ਕੰਮ ਤੋਂ ਜਾ ਕੇ ਵਾਪਸ ਆਉਣਾ, ਫਿਰ ਚੱਲਦੇ ਹਾਂ। ਵੈਸੇ ਇੱਕ ਮੁੰਡੇ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਮੈਂ ਵੀ iOS 15 ਅਪਡੇਟ ਕਰਨਾ ਆਪਣੇ ਫੋਨ 'ਤੇ, ਤਾਂ ਕਰਕੇ ਅਸੀਂ ਉਹ ਮੁੰਡੇ ਗੁਰਦੁਆਰੇ ਜਾਣਾ, ਉਹਦੇ ਵਾਈਫਾਈ 'ਤੇ ਅਪਲੋਡ ਕਰਕੇ ਆਵਾਂਗੇ, ਕਿਉਂਕਿ 3-4 GB ਨੈਟ ਪੈਕ ਹੁਣ ਪਾਉਣਾ ਸੌਖਾ ਥੋੜ੍ਹੀ ਜਿਹਾ। ਤੇ ਸੱਚ ਜਦ ਮੈਂ ਨਾ ਇੱਕ ਵਲੌਗ ਅਪਲੋਡ ਕਰਨ ਗਿਆ ਸੀ, ਮੈਂ ਦੱਸਿਆ ਸੀਗਾ, ਮੈਨੂੰ ਉੱਥੇ ਜਾ ਕੇ ਜਾਣਾ ਪਿਆ, ਨੈਟ ਸਲੋ ਚੱਲਦਾ ਸੀ। ਤੇ ਇੱਕ ਬਾਈ ਦਾ ਮੈਨੂੰ ਕਮੈਂਟ ਵੀ ਆਇਆ ਵੀ ਵਾਈਫਾਈ ਲਗਵਾ ਲਓ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਮੇਰਾ ਵਾਈਫਾਈ ਮੇਰੇ ਕੋਲ 2 ਪਏ ਨੇ ਮੋਡਮ ਮੈਂ ਵੇਚਣੇ ਵੀ ਨੇ, 1000 ਰੁਪਏ ਦੇ ਵੇਚ ਦੇਣੇ ਨੇ, 1500 ਦੇ, 2000 ਦਾ, ਇੱਕ 2000 ਦੇ ਲਿਆਂਦਾ, ਇੱਕ 1500 ਦਾ, ਉਹ ਵਾਧੂ ਪਏ ਨੇ ਮੇਰੇ ਕੋਲ। ਵੈਸੇ ਇੱਕ ਤਾਂ ਮੈਂ ਦੇ ਦਾਂ ਕਿਸੇ ਨੂੰ, ਤੇ ਬਾਕੀ ਵਾਈਫਾਈ ਮੈਂ ਤਾਂ ਕਟਾਇਆ ਸੀਗਾ ਕਿਉਂਕਿ ਸਾਡੇ ਪਿੰਡ ਜਿਹੜਾ ਵਾਈਫਾਈ ਲੱਗਿਆ ਹੋਇਆ ਜਿਹੜੀ ਕੰਪਨੀ ਦਾ, ਉਹ ਬਿਲਕੁਲ ਵੀ ਨਹੀਂ ਚੱਲਦਾ, ਉਹ ਤਾਂ 100 kbps ਤੋਂ ਸਪੀਡ ਹੀ ਨਹੀਂ ਦਿੰਦਾ, ਤਾਂ ਕਰਕੇ ਫਿਰ ਮੈਂ ਵਾਈਫਾਈ ਕਟਾ ਦਿੱਤੀ। ਤੇ ਦੂਜਾ ਕੋਈ ਵਾਈਫਾਈ ਲੱਗਦਾ ਹੀ ਨਹੀਂ ਹੈਗਾ ਸਾਡੇ ਪਿੰਡ, ਆਹ ਵਾਲਾ ਪੰਗਾ ਪਿਆ ਹੋਇਆ। ਤਾਂ ਆਹ ਦੇਖ ਲਓ ਕਿ ਹੈੱਡਫੋਨ, ਇਹ ਸਾਰੀ ਦਿਹਾੜੀ ਹੈੱਡਫੋਨ ਲਿਆਂਦੇ ਤੂੰ ਨਾ ਦੇ ਹੈਡਫੋਨ ਲੋ ਮੇਰੇ 150 ਰੁਪਏ ਲਾ ਕੇ ਰਾਜੀ ਨਹੀਂ ਹੈਗਾ ਤੂੰ। 70 ਰੁਪਏ ਦੇ ਵੀ ਆ ਜਾਂਦੇ ਨੇ ਕੰਮ ਸਾਰਨਾ, ਕਹਿੰਦਾ ਕੰਮ ਨਹੀਂ ਸਾਰਨਾ, ਚਰ ਐਂ ਤਾਂ ਚੱਲਦੇ ਨੇ, ਚਰ ਕਰਦੇ ਨੇ, ਉਹੋ ਜਿਹਾ ਨਹੀਂ ਕਰਨਾ ਕਹਿੰਦਾ। ਲਓ ਵੀ ਮੁੰਡਾ ਕੰਮ ਕਰਾਉਣ ਲੱਗ ਗਿਆ, ਪੇਟੀ ਸੰਦਰ ਰਖਾਉਣ ਲੱਗ ਗਿਆ, ਕਿਉਂਕਿ ਸਾਹਮਣੇ ਵਾਲੇ ਨੇ ਘਰ ਦਾ ਰੰਗ ਨਵਾਂ ਲਵਾਇਆ, ਤਾਂ ਕਰਕੇ ਉਹ ਕਹਿੰਦੇ ਚੱਲ ਪੇਟੀਆਂ ਬੂਟੀਆਂ ਨੇ ਇਹਨਾਂ ਨੂੰ ਵੀ ਲੱਗੇ ਹੱਥ, ਕਰੇ ਦੀਏ ਰੰਗ। ਇਹ ਘੈਂਟ ਲੱਗਦਾ ਨਾ, ਦੇਖੋ ਵਾਈਟ ਕਲਰ ਤੇ ਬਰਾਊਨ ਕਲਰ ਜਿਹਾ ਵਧੀਆ ਲੱਗਿਆ। ਉਹ ਚੱਲ ਵੀ ਤੇਰੀ ਲਾਈਟਾਂ, ਇਹ ਕੱਲ ਬਾਈ ਤੁਹਾਨੂੰ ਮੈਨੂੰ ਲਾਈਟਾਂ ਦਿਖਾਉਂਦਾ ਸੀ, ਲਾਈਟਾਂ ਉਹ ਦੇਖ ਗਿਰ ਗਿਆ, ਬਚ ਗਿਆ ਓਏ। ਤੁਹਾਨੂੰ ਲਾਈਟਾਂ ਦਾ ਨਾ ਸ਼ੌਂਕ ਆ ਤਾਂ ਸਾਈਕਲ ਹੀ ਆਉਂਦਾ। ਮੇਰੀ ਵੀਡੀਓ ਤਾਂ ਦੇਖੀ ਤੁਸੀਂ? ਵਧੀਆ ਲੱਗਦੀ ਆ ਮੇਰੀ ਵੀਡੀਓ ਦੇਖੀ ਤਾਂ ਨਹੀਂ ਤੁਸੀਂ ਸਾਈਕਲ ਦੇ ਲਾਈਟਾਂ ਵਾਲੀ? ਦੇਖੀ ਤੀ। ਤਾਂ ਹੀ ਮੈਨੂੰ ਲੱਗਦਾ ਜੋਸ਼ ਜੱਟ ਖੜਾ ਤੁਹਾਡੇ ਹਨਾ। ਬਰੇ ਤੈਨੂੰ YouTube ਤੇ ਕੋਈ ਸਿਸਟਮ ਲਾਇਆ ਵੇ? ਸਿਸਟਮ ਕਿਵੇਂ, ਕਿਹੜਾ? ਜਿਹੜੀ ਵੀ ਤੂੰ ਵੀਡੀਓ ਪਾਉਣਾ ਮੈਨੂੰ ਜਰੀ ਪਤਾ ਲੱਗ ਜਾਂਦੀ ਆ। ਉਹ ਬੈਲ ਆਈਕਨ ਸਬਸਕ੍ਰਾਈਬ ਕੀਤਾ ਉਤਰਾ ਚੈਨਲ ਤਾਂ ਤੈਨੂੰ ਆ ਗਿਆ। ਦ੍ਰਿਸ਼ ਦੇਖ ਲਓ, ਖੜਾ ਤਾਂ ਟਿਕ ਕੇ ਖੜਾ ਹੀ ਨਹੀਂ ਜਾਂਦਾ ਇਹਨਾਂ ਤੋਂ। ਹੁਣ ਸਿੱਧਾ ਖੜ ਗਿਆ, ਜਦੋਂ ਮੈਂ ਤੇਰੀ ਫੋਟੋ ਨਹੀਂ ਖਿੱਚਣ ਲੱਗਿਆ, ਜਿਹੜਾ ਸਿੱਧਾ ਖੜ ਗਿਆ ਆਰਾਮ ਨਾਲ। ਭਾਈ ਕੀ ਕਹਿਣਾ ਜੀ ਦੁਬਾਰੇ ਕਹਿ? ਕਹਿੰਦਾ ਯਾਰ, ਕਹਿੰਦਾ ਪ੍ਰਦੀਪ ਬਲੌਗ ਕੋਲ ਕਹਿੰਦਾ ਡਿੱਗਿਆ ਨਾ ਕਰੋ, ਕਹਿੰਦਾ ਜਿਹਨੇ ਵੀਡੀਓ ਬਣਾਤੀ, ਕਹਿੰਦਾ ਫਿਰ ਫੋਟੋ ਖਿੱਚ ਕੇ ਮੂਹਰੇ ਲਾ ਦੀ, ਕਹਿੰਦਾ ਜੇ ਆਪਣੇ ਡੈਡੀ ਦੇ ਮੂਹਰੇ ਆਪਾਂ ਦੇਖ ਲਈ, ਕਹਿੰਦਾ ਆਪਣੇ 76 ਪੈਣਗੇ ਵੀ ਡਿੱਗਿਆ ਕਿਵੇਂ ਸੀ ਤੂੰ, ਚਲਾਉਣੀ ਨਹੀਂ ਆਉਂਦੀ। ਬੱਲੇ ਉਹ ਤੁਹਾਡੇ ਬਾਹਲੇ ਜ਼ਿਆਦਾ ਆਈਟਮ ਆਉਂਦੀ ਨਾ। ਆ ਚਾਬੀ ਨਾ ਪਹਿਲਾਂ ਤਾਂ ਚਿਪਚਿਪੀ ਹੈਗੀ ਦੀ, ਜਦ ਮੈਂ ਧੋਤੀ ਫਿਰ ਚਿਪਚਿਪੀ ਵੱਧ ਹੋ ਗਈ, ਪਤਾ ਨਹੀਂ ਕਿਉਂ। ਕਿਉਂਕਿ ਵੀਰੇ ਤੈਨੇ ਉਹਦੇ ਨਾਲ ਆ ਦੇਖੋ ਬਬਲ ਗਮ ਨਾਲ ਮਿੱਟੀ ਲਾ ਕੇ ਦੇਖਾਂ, ਸ਼ਾਇਦ ਠੀਕ ਹੋ ਜਾਏ। ਹੁਣ ਠੀਕ ਹੋ ਗਈ, ਪਰ ਮੰਗਲੇ ਤੂੰ ਫੁੱਦੂ ਆ, ਸੁਣ ਕੇ ਤੈਨੂੰ ਫੜ ਲੈ, ਤੈਨੂੰ ਵੀ ਸੁਣਦਾ। ਮੈਂ ਕਿਹ ਜਵਾਕ ਦੀ ਸਾਈਕਲ ਫੜ ਕੇ ਆਇਆ ਤਾਂ ਕਿ ਰੌਲੇ ਤੋਂ ਪਰੇ ਹੋ ਜਾਵਾਂ ਥੋੜਾ ਟਾਈਮ। ਅਮਨ ਲੱਗਦਾ ਸਾਈਕਲ ਹੀ ਰੱਖਣ ਪ੍ਰਤੀਯੋਗਿਤਾ ਚੱਲਦੀ ਆ ਉਰੇ, ਜਿਵੇਂ ਸਾਈਕਲ ਖੜਾਈਆਂ ਪਈਆਂ ਓਏ। ਮੈਂ ਵੀ ਖੜਾ ਕੇ ਚਲੇ ਜਾਂਦਾ ਉਰੇ, ਪਰ ਕਿਸੇ ਦੀ ਆ ਗੱਲ ਨਾ ਪੈ ਜੇ। ਇੱਕ ਰਾਊਂਡ ਮਾਰਨ ਆਇਆ ਮੈਂ ਅੱਧੇ ਪਿੰਡ ਦਾ ਟੂਰ ਲੈਣਾ ਅੱਜ ਮੈਂ। ਉਰੇ ਆ ਕੇ ਕਿੰਨੀ ਸ਼ਾਂਤੀ ਮਹਿਸੂਸ ਹੁੰਦੀ ਹੈ, ਕਿਉਂਕਿ ਸਭ ਕੁਝ ਬੰਦ ਹੋ ਗਿਆ ਉਰੇ। ਉਹ ਟਰੱਕ ਜਾ ਗਿਆ ਕਿਸੇ ਦੇ ਘਰੇ, ਉਹ ਬੈਂ ਜੀ ਕਰੀ ਜਾਂਦਾ। ਬਿੱਲਾ ਪਤਾ ਨਹੀਂ ਬਿੱਲੇ ਨੂੰ ਕੀ ਹੋ ਗਿਆ। ਮੈਂ ਤੁਰ ਕੇ ਆਇਆ, ਦੂਜੇ ਕਿਹੜੇ ਹਲੇ ਵੀ ਸਾਈਕਲਾਂ ਓਕਣੇ ਖੜੀਆਂ ਨੇ। ਉਹ ਕੀ ਹੋ ਗਿਆ, ਉਹੀ ਲੱਤਾਂ ਮਾਰੀਆਂ ਨੇ ਸਾਈਕਲੀ ਤੇ। ਅੱਛਾ, ਤਾਂ ਉਹਨੂੰ ਤੇਰੇ ਦੁਸ਼ਮਣ ਨੇ। ਅੱਛਾ, ਉਹ ਇਹਨਾਂ ਨੇ ਦੁਸ਼ਮਣ ਦੇ ਸਿੱਟ ਕੇ ਭੱਜੇ ਫਿਰਦੇ ਨੇ। ਕੋਈ ਆ ਉਹੀ ਨਹੀਂ, ਆਹ ਤੋੜ ਵੀ ਦਿੱਤੀ ਉਹਨੇ ਬਿੱਲੇ ਨੇ ਤਾਂ ਮੈਨੂੰ ਲੱਗਦਾ। ਲੈ ਹੁਣ ਦੇਖੀ ਨੇਰੇ 'ਚ ਕਹਿੰਦਾ ਮੇਰੀ ਸਲੋ ਮੋਸ਼ਨ ਬਣਾ ਤੂੰ। ਨਹੀਂ ਪਤਾ ਵੀ ਸਲੋ ਮੋਸ਼ਨ ਨੇਰੇ ਦੇ ਵਿੱਚ ਪਹਿਲਾਂ ਹੀ FPS ਵੱਧ ਪੜ ਦਿੰਦੀ। FPS ਜਿੰਨੇ ਵੱਧ ਹੋਣਗੇ ਉਨੀ ਨੇਰਾ ਵੱਧ। ਚੱਲ ਬਣਾ ਦੇਣਾ।
ਇਹ ਉਹੀ ਮੁੰਡਾ ਜਿਹੜਾ ਸਾਈਕਲ ਹੀ ਹੱਥ 'ਚ ਚੱਕ ਕੇ ਲੈ ਗਿਆ ਸੀਗਾ ਤੇ ਲੈ ਗਿਆ ਉਹਨੂੰ ਜੋੜਤੀ ਸਾਈਕਲ ਹੀ ਉਹੀ ਜਿਹੜੇ ਇੱਕ ਬਲੌਗ ਦੇਖਿਆ ਤੁਸੀਂ ਸਾਈਕਲ ਦਾ ਟਾਇਰ ਟੁੱਟ ਗਿਆ ਸੀ ਮੂਹਰਲਾ ਉਹ ਬੜਾ ਮੁੰਡਾ ਇਹਦੇ ਮੂੰਹ ਲਗਾਉਂਦਾ ਫੂਕ ਸਰ ਜਮਾ ਹੀ ਫੂਕ ਨਹੀਂ ਤੂੰ ਬਲਾ ਵੀਰੇ ਬਿਨਾ ਹਵਾ ਦੇ ਚੱਕੀ ਵਰਦਾ ਨਾਲੇ ਗਾਜ ਵੀ ਦੇਖ ਕਿੰਨੇ ਘੱਟ ਨੇ ਔਰ ਚਾਹੇ ਪੂਰਾ ਪੈਰ ਕੱਢ ਕੇ ਫਿਰ ਅੰਦਰ ਬਾਹਰ ਪਾਲਾ ਸਾਹਮਣੇ ਨਾ ਤੁਸੀਂ ਗੱਲ ਟੀਚੂ ਵਿੱਚ ਦੀ ਨਿਕਲ ਜੂ ਬੰਦਾ ਉਹਦੇ ਉਹ ਯਾਰ ਛਾ ਟਾਇਰ ਖਰਾਬ ਹੋ ਜੂ ਟੂਬ ਹਵਾ ਭਰ ਲੈ ਜਾ ਇਹ ਟਿਊਬਲੈਸ ਆ ਤੁਹਾਡੇ ਸਕਰੀਨ ਦੇ ਮੂਹਰੇ ਦੋ ਫੋਟੋ ਆ ਕਿੱਧਰਲੇ ਪਾਸੇ ਜਿਹੜੀ ਇਧਰਲੇ ਪਾਸੇ ਆ ਉਹ ਚੱਲ ਥੋੜਾ ਟੇਢਾ ਖੜਾ ਆਇਆ ਜੇ ਖੜਾ ਮੇਰੀ ਕੋਈ ਗਲਤੀ ਨਹੀਂ ਜਿਹੜੀ ਦੂਜੀ ਫੋਟੋ ਉਹ ਤਾਂ ਸਹੀ ਖੜਾ ਮੰਨਦੇ ਹੀ ਨਹੀਂ ਆ ਕਹੀ ਜਾਂਦਾ ਟੇਢਾ ਉਹ ਚ ਮੈਂ ਹੈਗਾ ਟੇਢਾ ਮੈਂ ਥੋੜਾ ਜਿਹਾ ਨਾਰਮਲ ਜਿਹਾ ਟੇਢਾ ਜਮਾ ਵੀ ਨਹੀਂ ਹੈਗਾ ਯਾਰ ਕਮੈਂਟ ਕਰਕੇ ਦੱਸਿਓ ਠੀਕ ਆ ਮੈਨੂੰ ਫਿਰ ਮੈਂ ਸਾਰੇ ਕਮੈਂਟ ਨਾਲ ਸਕਰੀਨਸ਼ਾਟ ਖਿੱਚ ਕੇ ਇਹਨੂੰ ਭੇਜੂਗਾ ਨਹੀਂ ਆਪੇ ਕਮੈਂਟ ਪੜ੍ਹ ਲਈ ਵੀ ਟੇਢਾ ਨਹੀਂ ਹੈਗਾ ਦੂਜੀ ਚ ਤਾਂ ਨਹੀਂ ਹੈਗਾ ਸੱਚੀ ਗੱਲ ਦੱਸਿਓ ਪਰ ਉਰੇ ਫੋਟੋ ਖਿੱਚਣੀ ਆ ਹਾਂ ਝੀਲ ਦੇ ਕਿਨਾਰੇ ਇਹ ਜੋੜੇ ਪੜਦੇ ਦੋਨਾਂ ਨੂੰ ਪਾਉਂਦੇ ਫੋਟੋ ਖਿੱਚਣੀ ਆ ਹੁਣ ਤੀ ਕਹਿ ਲੱਗੇਗਾ ਤੂੰ ਇੱਥੋਂ ਖਿੱਚੂ ਰੂ ਫੋਟੋ ਮੂੰਹ ਰਹਿਣ ਦਾ ਚਾਹੇ ਹੁਣ ਨੂੰ ਵੀਡੀਓ ਬਣਾ ਰਿਹਾ ਮੂੰਹ ਰਹਿਣ ਦਾ ਹੁਣ ਮੂੰਹ ਲੈ ਕੇ ਆਉਣਾ ਫਿਰ ਮੂੰਹ ਨਾਲ ਫਿਰ ਫੋਟੋ ਐਂ ਖਿੱਚੂ ਆ ਚੀਜ਼ ਤਾਂ ਥੱਲੇ ਲੈ ਕੇ ਆਉਣੀ ਹੈ ਜਿੱਥੇ ਤੂੰ ਬੈਠਾ ਇੱਥੇ ਫੋਟੋ ਘੈਂਟ ਆਉ ਹੁਣ ਗੋਹੇ ਨਾਲ ਜੋਚੂ ਪੂਰੀ ਟੌਪ ਨਹੀਂ ਲੱਗੂ ਸਹੀ ਗੱਲ ਆ ਇੱਥੇ ਖੜ ਕੇ ਦੇਖ ਨਹੀਂ ਇਹਦੇ ਤੇ ਇੱਕ ਪੈਰ ਇਹਦੇ ਤੇ ਇੱਕ ਪੈਰ ਇਹਦੇ ਤੇ ਆ ਇਧਰ ਤਾਂ ਥੋੜਾ ਫਰੈਸ਼ ਆ ਸੀਗੇ ਉਰੇ ਤੇ ਤੁਰੇ ਜਾ ਰਹੇ ਸੀ ਮਤਲਬ ਇਹਨੇ ਮੈਨੂੰ ਕਿਹਾ ਨਾ ਵੀਡੀਓ ਬਣਾ ਸਪੈਸ਼ਲ ਪਾਰਕ ਦੀ ਹੁਣ ਸਾਡੇ ਪਿੰਡ ਨਾਲ ਪਾਰਕ ਬਣ ਰਿਹਾ ਦੇਖ ਸਕਦੇ ਹੋ ਤੁਸੀਂ ਤੁਹਾਨੂੰ ਮੈਂ ਇਹਦੇ ਵਿੱਚ ਦੀ ਵੀ ਦਿਖਾ ਸਕਦਾ ਦੇਖੋ ਤੁਹਾਨੂੰ ਪਤਾ ਲੱਗਦਾ ਜਾਲੀ ਸੀਗੀ ਇਹੋ ਜਿਹਾ ਪਾਰਕ ਕੁਛ ਬਣ ਰਿਹਾ ਕੁਝ ਦਿਨਾਂ 'ਚ ਬਣ ਕੇ ਤਿਆਰ ਹੋ ਜਾਊਗਾ ਇਹ ਹਾਂ ਇਹ ਕੁਛ ਹੀ ਦਿਨਾਂ ਦੇ ਵਿੱਚ ਇੱਥੇ ਯੋਗਦਾਨ ਤੁਸੀਂ ਪਾਇਆ ਟੂਟੀਆਂ ਟਾਟੀਆਂ ਦਾ ਤਿਆਰ ਹੋ ਜਾਊ ਨਹੀਂ ਇਹ ਸੱਚ ਮੈਂ ਦੱਸਦਾ ਟੂਟੀਆਂ ਦਾ ਕੰਮ ਕਰਦਾ ਬਾਈ ਇਹ ਜੇ ਕਿਸੇ ਨੇ ਕੋਈ ਟੂਟੀ ਅਖਵਾੜਨੀ ਹੋਵੇ ਕੰਮ ਖਰਾਬ ਕਰਾਉਣਾ ਹੋਵੇ ਇਹਨੂੰ ਕੰਟੈਕਟ ਕਰੋ ਮਾਰ ਕੇ ਹੋਊਗਾ ਨੰਬਰ ਵੀ ਦੇ ਦਾਂਗੇ ਹੁਣ ਨੰਬਰ ਇਹਦਾ ਨੰਬਰ ਲਿਖੋ 98 ਕੋਈ ਫਾਇਦਾ ਨਹੀਂ ਹਾਂ ਹੁਣ ਤਾਂ ਜਿਹੜਾ ਹਾਰ ਲਿਆ ਹਾਇਆ ਬੂਸਾ ਲਿਆ ਸੁਜ਼ੂਕੀ ਦਾ ਹਾਇਆ ਬੂਸਾ ਵੀ ਤਾਂ 16-17 ਲੱਖ ਦਾ ਹੀ ਹੋਊ ਤਾਂ ਹੁਣ ਬੁਲਟ ਲੈਂਗਾ ਬੁਲਟ ਅੱਜ ਕੱਲ੍ਹ ਸਾਰਿਆਂ ਕੋਲ ਆ ਤੂੰ ਤਗੜੀ ਚੀਜ਼ ਲੈ ਕੇ ਉਦੋਂ ਵੀ ਜਿਹੜੀ ਕਿਸੇ ਕੋਲ ਨਾ ਹੋਵੇ ਫਿਰ ਪਤਾ ਲੱਗੇ ਵੀ ਹਾਂ ਜੀ ਟੂਟੀਆਂ ਘਸਣ ਜਾਂਦਾ ਭਾਈ ਯਾਰ ਮੈਂ ਦੱਸਿਆ ਵੀ ਜਿਹੜਾ ਮੈਂ ਗੂਗਲ ਤੋਂ ਟ੍ਰੈਂਡ ਕੱਢ ਕੇ ਦੱਸੀ ਜਾਂਦਾ ਵੀ 17.5 ਲੱਖ ਦਾ 15.5 ਲੱਖ ਦਾ ਹਾਇਆ ਬੂਸਾ 7 ਲੱਖ ਤੋਂ ਸਟਾਰਟਿੰਗ ਹਾਰਲੇ ਦੀ 10 ਲੱਖ ਦਾ ਵੀ ਆ ਇਹ ਕਹਿੰਦਾ ਮਰੂਤੀ ਦਵਾ ਦਿਓ ਮੈਨੂੰ ਕੋਈ ਚੱਲਦੀ ਜੇ ਕੋਈ ਸੈਕਿੰਡ ਹੈਂਡ ਮਰੂਤੀ ਹੈ ਕਿ ਤੁਹਾਨੂੰ ਇੰਸਟਾਗ੍ਰਾਮ ਤੇ ਕੰਟੈਕਟ ਕਰੋ ਸੈਕਿੰਡ ਹੈਂਡ ਮਰੂਤੀ ਕੋਈ ਵੇਚ ਰਿਹਾ ਤਾਂ ਬੰਗਲੇ ਨੂੰ ਕੰਟੈਕਟ ਕਰੋ ਇੰਸਟਾਗ੍ਰਾਮ ਤੇ ਵੀਡੀਓ ਤੇ ਬੰਗਲਾ ਇਹ ਤਾਂ ਬਾਂਗਲਾ ਸਾਰੇ ਜਾਣੇ ਕਮੈਂਟ ਦੇ ਵਿੱਚ ਬਾਂਗਲਾ ਸਪੈਮ ਕਰ ਦਿਓ ਸਰੇ ਲੱਗ ਜੂ ਸਰੇ ਲੱਗ ਜੂ ਤੇ ਜੀ ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਮੁੰਡੇ ਨੇ ਵਾਈਫਾਈ ਤੇ ਆਪਣਾ ਫੋਨ ਅਪਡੇਟ ਕਰਕੇ ਆਉਣਾ ਤੇ ਹੁਣ ਇਹਨੂੰ ਵੀ ਮੈਂ ਲੈ ਚੱਲਿਆ ਇਹ ਵੀ ਕੁਛ ਨਾ ਕੁਛ ਡਾਊਨਲੋਡ ਕਰ ਲਿਆ ਤੇ ਮੈਂ ਵੀ ਕੁਛ ਨੈਟਫਲਿਕਸ ਤੇ ਡਾਊਨਲੋਡ ਕਰ ਲਿਆ ਜਦੋਂ ਨੈਟ ਨੂਟਰ ਮੁੱਕ ਆਇਆ ਹੁੰਦਾ ਜਾਂ ਨਹੀਂ ਚੱਲਦਾ ਹੁੰਦਾ ਫਿਰ ਉਦੋਂ ਉਹ ਦੇਖ ਲੈਂਦਾ ਹੁੰਦਾ ਮੈਂ ਹੁਣ ਅਸੀਂ ਜਾਂਦੇ ਆ ਮੰਤਰੀ ਕਰੋ ਫੋਨ ਆ ਗਿਆ ਅੱਜ ਯਾਰ ਇਹ ਕਵਰ ਦਾ ਵਸੇ ਕਿੰਨੇ ਯਾਰ ਰਾਤ ਨੂੰ ਨਾ ਕਵਰ ਲਾ ਕੇ ਵਲੌਗਿੰਗ ਕਰਨੀ ਪੈਂਦੀ ਆ ਨਾ ਮੇਰੇ ਤੋਂ ਕਿੰਨਾ ਟਾਈਮ ਹੋ ਗਿਆ 7 ਵਜੇ 4 ਮਿੰਟ ਹੋ ਗਏ ਹੁਣ ਸਾਨੂੰ ਬਹੁਤ ਟਾਈਮ ਹੋ ਗਿਆ ਸਾਨੂੰ ਘਰੇ ਜਾਣਾ ਚਾਹੀਦਾ ਚਲੋ ਚੱਲੀਏ ਸੁਣੋ ਉਹ ਲੱਟਾਂ ਦਾ ਲਾ ਲਾ ਸੁਣ ਰਿਹਾ ਡੂ ਮਤਲਬ ਕਿ ਗੇਅਰ ਜਾ ਇੰਜੈਕਟਰ ਚੱਲੂ ਬੰਦੂਕ ਫਿਰ ਖਰਾਬ ਹੀ ਹੋਊਗਾ ਇਸ ਕਰਕੇ ਗੇਅਰ ਤੋਂ ਕੱਢ ਕੇ ਹੀ ਖੜਾਉਣਾ ਚਾਹੀਦਾ ਹੁਣ ਅਸੀਂ ਆ ਕੇ ਘਰੇ ਦੇਖਾਂ ਕੀ ਕੀਤਾ ਸੁੱਚ ਟੈਬ ਲਾਈ ਐ ਤਾਰ ਮੇਰੇ ਕੋਲੇ ਪਈ ਸੀ ਦੇਖਾਂ ਹੱਥ ਤਾਂ ਪਰੇ ਕਰ ਆ ਵਾਲਾ ਇੱਧਰ ਲਾ ਅੱਛਾ ਜੀ ਇਹਦਾ ਫੁੱਦੂ ਬਣਾ ਰਿਹਾ ਐਡਾ ਦਿਮਾਗ ਕਿੱਥੇ ਹੋਊਗਾ ਯਾਰ ਉਹ ਕਰਨ ਦਾ ਕੁਝ ਨਹੀਂ ਤਾਰ ਹੀ ਕਦੀ ਜੋੜਨੀ ਪਰ ਇਹਨੇ ਨਹੀਂ ਜੋੜੀ ਹੋਣੀ ਹਾਂ ਹੋਣੀ ਇਹਨੂੰ ਇਹ ਮੰਨ ਗਿਆ ਕਹਿੰਦਾ ਡੈਡੀ ਨੇ ਲਾਈ ਆ ਆ ਇੱਕ ਚੀਜ਼ ਡੈਡੀ ਨੇ ਲਾਈ ਸੀ ਸੱਚ ਸਾਡੇ ਪਿੰਡ ਲਾਈਟ ਭੱਜ ਗਈ ਬਾਂਗਲਾ ਗੱਡੀ ਬਲੈਕ ਹੀ ਆ ਤੇ ਮਾਡਲ ਤੇ ਪ੍ਰਦੀਪ ਉਰੇ ਬੈਠਾ ਚੰਗੇ ਨਹੀਂ ਨੇ ਗੱਡੀ ਤੇਰੀਆਂ ਤੇ ਉਰੀ ਵਲੌਗ ਆਪਾਂ ਖਤਮ ਕਰਦੇ ਹਾਂ ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਕਮੈਂਟ ਕਰ ਦਿਓ ਤੇ ਮੇਰੇ ਦਾ ਜੇ ਨਹੀਂ ਵਧੀਆ ਲੱਗੇ ਤਾਂ ਡਿਸਲਾਈਕ ਵੀ ਕਰ ਸਕਦੇ ਹੋ ਕਰ ਦਿਓ ਤੇਰੀ ਨਹੀਂ ਕਰਨੀ ਲਈ ਹੋਇਆ